अस्सलाम वालेकुम जी, वेलकम हो गया पिजन कॉर्नर चैनल दे विच। दोस्तों खुशामदीद हो गया जी, की हाल चाल, सारे ठीक ठाक हो? सब तो गुड मॉर्निंग। फैसलाबाद के देखो धुंदा का आगाज हो चुके जे साडे इलाके दे विच, ते देखो चिरिंद परिंद नज़र नहीं आ रहा, धुंद पई है बहुत ज़्यादा। ठीक है जी, यह हूँ थोड़ी जी घटी आ, यह देख लो दूर दूर तक तुहानू ना कोई चीज़ नज़र नहीं आएगी। हुण मेरी वीडियो बनाउण दा मकसद की आ उहदे बारे च मैं हुणी तुहानू गाह कर दवा कि वीडियो क्यों बना रहे, कबूतरां दे रिलेटड वीडियो आ। ठीक है जी, यह देख लो माहौल की आ, ते बदल की आ, सूरज ते यह हुण सूरज थोड़ा निकलिया ते धुंद जिहड़ी घटी आ, नहीं ते बंदे नूं बंदा नहीं सी नज़र आ रहा। सर टेक केयर करनी आ कबूतरां नूं इहनां धुंद च, जिहड़ी टेक केयर दा तरीका घर इह आ। यह देखो मेरा लॉफ्ट आ, सब तो पहले मेरा भाई गौर नाल देखियो, यह वीडियो बड़ी तुहाडे लई है ना इंशाला अच्छी होएगी। यह देख लो, यह सर मेरा डोर खुला वा, क्योंकि मच्छरों का तकरीबन सिस्टम खत्म हो चुका जी। कबूतर अलहमदुल्ला सारे एक्टिव ने, हैल्दी ने, और देख लो पिछे सुराख भी बिल्कुल खुले है, मैं कपड़ा नहीं लाया है। ठीक है जी, इतने यह देख लो वह थले भी सुराख हैगी है, लेकिन मैं कपड़ा नहीं लाया। लॉफ्ट नंबर एक हो गया सर, वह कबूतरों ने अंडे दिते थले ही, टोकरिया च नहीं बैठे, कई नवे कबूतर नवी जगह, कोई नहीं अंडे चुक देंगे दोबारा दे देंगे। यह लॉफ्ट नंबर दो आ गया भाई जान, यह देख लो डोर खुला वा जी। गर्मियां सर्दियां, सर्दियां भी कोई कपड़ा नहीं मोहरे लाया, कबूतर देख लो एक भी कुंगड़ के बैठा हो, तो जो चोर दी सजा साखी दी सजा। ठीक है मेरे भाई, पिछे सुराख भी आ, कबूतर इंजॉय कर रहे हैं, कोई कबूतरों नूं टेंशन नहीं हैगी सर। हुण मकसद की है तुहानूं दसण दा, यह देख लो यह भी लॉफ्ट खुला, पिछे उदां ही सुराख आ, यह बाहर कबूतर फिरदे, यह देख लो बच्चे छोटे छोटे बाहर फिरदे आ, धुंद दे विच ही बाहर बैठे, ठंड दे विच ही बैठे आ, कोई मसला मसायल नहीं किसी नूं अलहमदुलिल्लाह। ठीक है जी, यह कल दो कबूतर फड़े थे, बड़ा ही चंगा लाखा कबूतर है जिहड़ा बदाम सिरा, बहुत ही चंगा ही कबूतरी है मैं लगती, तीन शाला सवेर की उड़न दी, शाम को फड़े सत्त अठ भर दी है। यह भी लॉफ्ट चेक कर लो सर, यह कपड़ा तो मेरे गर्मियां सर्दियां पहले दे ही लगा ना, यानी कि ये अंदर जो कबूतर मैं रोज़ चेंज होंदे रहिंदे, अज लिया कल नूं दे देने, अज लिया। यह जिहड़ी जाली टुटी सी, तो यह भी देख लो कोई मूहरे मैं जाली, मतलब कि यह देख लो जाली नहीं लगी मूहरे, कपड़ा नहीं लगा, सारे ओपन, यह जाल दे विच भी तकरीबन इदा ही आ। हुण कबूतर देखो माशाल्लाह बिल्कुल सारे एक्टिव आ, हैल्दी आ। सर एक कबूतर बीमार सर्दियों नूं सोकड़ा बीमार झोला उदों होना जदों तुसीं इहनां दी हवा बंद कर देनी है। ठीक है जी, कपड़िया मूहरे तुसीं कपड़े ला देने है, ये सर्दी दे बर्दाश्त करन दे इहनां च अहलीयत हैगी है, बहुत गर्म हुंदा, बेसिकली कबूतर हुंदा ही बहुत गर्म आ, अल्लाह ताला ने इहनां नूं बहुत एनर्जी दित्ती। अक्सर तुसीं सुणिया होएगा लोकां नूं लकवा हुंदा वा, मूँह बिंगा हुंदा, जंगली कबूतर खवाओ जी, उहदे च इहदे नालों ज़्यादा ए मतलब कि एक होणगियां क्वालिटियां, लेकिन इहदे विच भी क्वालिटी होनी हुंदी। मैं तुहानूं एक मज़े की गल दसा, मेरी करियाने की शॉप सी, तो मैं सर कबूतरां दे ना आंडे जिहड़े मैं बच्चे नहीं सी कढाउणे हुंदे ना, जदों मैं आंडे चुक के दुकान ते रख लैणे, जिहड़े बच्चे का नक्क वगदा हुंदा सी ना बहुत ज़्यादा, बिलीव करो कसम अल्लाह दी, जिहड़े बच्चे का नक्क वगना ना, मैं कहना बाजी ऐ मेरे को आंडा लै जाओ, तो तुसीं ना बच्चों आंडे दो, ये एक आंडा डेली खवाउणा शाम नूं, कबूतर का आंडा, तीन शाला तुहाडे बच्चे का नक्क ना कहिंदी भाई असीं बड़ी बड़ी दूरों दवाई लियांदी है बच्चे का ना इदां ही साडे दा हुंदा, मैं कहा बाजी तुसीं आंडा दिओ। मैं कबूतर का आंडा खवाया तीन दिन, और बिलीव करो बच्चे का नक्क वगना हट गया, आंडे च इन्नी ताकत हैगी है। फिर सर उही औरत इमानदार की गल, मेरे को करियाने की दुकान दी, मैनूं कहिंदी भाई मैनूं कबूतरां दे पंज छे आंडे नहीं दिंदा, मैं कहा बाजी की करने आ, आखे भाई मैं अपने है ना उत्थे पिंड भेजने आ भरा नूं, वो मेरा भतीजा जिहड़ा ना उन्हें भी यही मसला वा, तो मैं कबूतरां देड़े, मैं कहा बाजी उत्थों भी मिल जाएंगे, उन्होंने कह दो किसी को लै लवे, और बिलीव करो वो भी सही हो गया। मैं अपने भतीजिया अपने घर अपन बाजियां अपने भाइयों मैं जो बच्चे हूँ मैं कहना आंडे लै जा करो कबूतरों के, वो दया करो। ठीक है, अल्लाह ताला ने इन्हों इन्नी ताकत दी है, बाहर देखो यह शारक उड़ी फिरदी आ, ये भी तो सर्दी के बाहर जिंदा रही है ना, स्पैरो तुहानू नज़र आनगियां, चिड़ियां नज़र आनगियां, इतने बोलदियां, कब्बे नज़र आएंगे, इतने धुंद दे विच सारे सरवाइव कर रहे हैं ना, देखो हर चीज़ सरवाइव कर रही है। असी ये बर्ड्स जेड़े घर रखे आ इन्हों क्यों असी मतलब कि इन्ने कह दईए हवा बंद कर दीए, ताज़ा हवा की आमदोरफ्त नहीं लॉफ्टां च होनी, ये बीमार होने, इन्हों जो सांस लैन प्रॉब्लम होनी, इन्हें अंदर मसले बनने हैं, इन्होंने आप ही बीमार होना। और जाल दे विच अक्सर बिलीव करो इत्थे एक टैडी कबूतर आ उत्ते बैठा, हिलो भाई अंदर आ, उस कबूतर की खूबी पता की आ, इनू मैं जदों कल्ले खुडे च लाना ना मतलब कि खाने च लाना जोड़िया, उस कबूतर ने बीमार हो जाना,
ਜਦੋਂ ਉਹਨੂੰ ਮੈਂ ਕੱਢ ਕੇ ਸਰਦੀਆਂ ਦੇ ਵਿੱਚ ਕੋਰੇ ਪੈਂਦੇ 'ਚ ਬਾਹਰ ਜਾਲ 'ਚ ਛੱਡਣਾ ਉਹਨੂੰ ਸਹੀ ਹੋ ਜਾਣਾ। ਯਾਨੀ ਕਿ ਫਿਰ ਮੈਂ ਉਸ ਦੌਰ ਦਾ ਉਦੋਂ ਦਾ 2-3 ਸਾਲ ਹੋ ਗਿਆ ਮੈਂ ਆਪਣੇ ਕਬੂਤਰਾਂ ਦੇ ਖੁੱਡਿਆਂ ਦੇ ਮੂਹਰੇ ਕਦੀ ਕੱਪੜੇ ਨਹੀਂ ਲਾਏ। ਮੈਂ ਤੁਹਾਨੂੰ ਆਪਣਾ ਬਰੀਡਰ ਸੈੱਟ ਥੱਲੇ ਵੀ ਦਿਖਾ ਦੇਵਾਂ, ਠੀਕ ਹੈ ਜੀ, ਤਾਂ ਕਿ ਤੁਹਾਨੂੰ ਆਈਡੀਆ ਰਹੇ ਕਿ ਸਾਥੀ ਝੂਠ ਨਹੀਂ ਮਾਰਦਾ। ਠੀਕ ਹੈ ਜੀ, ਇਹ ਦੇਖੋ, ਇਹ ਮੈਂ ਬੜੇ ਦੋਸਤਾਂ ਦੇ ਦੇਖਿਆ। ਇਹ ਦੇਖੋ, ਇਹ ਹੁਣ ਠੰਡ ਦੇ ਵਿੱਚ ਹੈ, ਆਹ ਕਬੂਤਰ ਇੱਕ ਮਰ ਗਿਆ ਸੀਗਾ ਮੇਰੇ ਕੋਲ ਜਾਲ ਦੇ ਵਿੱਚ, ਅਤੇ ਵਿੱਚ ਹੁੰਦੇ ਆ ਨਾ ਬਿਮਾਰ ਵੀ ਆ ਜਾਂਦੇ, ਫੜ ਫੁੜ ਲਈਦੇ। ਇਹ ਦੇਖੋ, ਇਹ ਹੁਣ ਕਬੂਤਰਾਂ ਨੇ ਆਂਡੇ ਦਿੱਤੇ, ਬਾਹਰ ਸਰਦੀ ਆ, ਇਹਦੇ ਮੂਹਰੇ ਕੱਪੜਾ ਨਹੀਂ। ਇਹਦੇ ਮੂਹਰੇ ਕੱਪੜਾ ਲਾਉਣ ਦੀ ਵਜ੍ਹਾ ਪਤਾ ਕੀ ਆ? ਡਾਇਰੈਕਟ ਸੂਰਜ ਦੀ ਰੋਸ਼ਨੀ ਪੈਂਦੀ ਸੀਗੀ ਅਤੇ ਕਬੂਤਰ ਇੱਥੇ ਆਂਡੇ ਦਿੰਦੇ ਸੀਗੇ, ਤਾਂ ਉਹ ਮੇਰੇ ਆਂਡੇ ਖਰਾਬ ਹੋ ਜਾਂਦੇ। ਮੈਂ ਜਦੋਂ ਦਾ ਕੱਪੜਾ ਲਿਆ ਮੇਰੇ ਆਂਡੇ, ਲੇਕਿਨ ਮੈਂ ਬਾਰੀਆਂ ਹਵਾਦਾਰ ਰੱਖੀਆਂ, ਇਹ ਹਵਾਦਾਰ। ਹੁਣ ਅੱਗੇ ਲੋਫਟ ਦੇ ਵਿੱਚ ਆ ਜਾਓ, ਵੱਡੇ ਕਮਰੇ ਦੇ ਲੋਫਟ ਦੇ ਵਿੱਚ, ਇੱਥੇ ਵੀ ਤੁਹਾਨੂੰ ਮੈਂ ਅਗਾਹ ਕਰ ਦੇਵਾਂ। ਇਹ ਦੇਖੋ, ਮੈਂ ਇਹ ਰੋਸ਼ਨਦਾਨ ਕਿਉਂ ਰੱਖੇ ਡੇੜੇ ਵੱਡੇ? ਇਹ ਰੋਸ਼ਨਦਾਨ ਰੱਖਣ ਦੀ ਵਜ੍ਹਾ ਇਹ ਹੈਗਾ, ਤਾਜ਼ਾ ਹਵਾ ਜਿਹੜੀ ਅੰਦਰੋਂ ਬਾਹਰ ਕ੍ਰਾਸ ਹੋਵੇ, ਇੱਧਰੋਂ ਹੋਵੇ ਤਾਂ ਐਨ ਹੋਵੇ, ਪਿੱਛੇ ਵੀ ਰੱਖੇ ਆ, ਸਿਰਫ ਵਜ੍ਹਾ ਇਹ ਆ। ਫਿਰ ਮੇਰਾ ਇਹ ਕਮਰੇ ਦੇ ਵਿੱਚ ਪਰਿੰਦੇ ਹੁੰਦੇ ਸੀਗੇ, ਮੈਂ ਇੱਥੇ ਵੀ ਮਹਿਸੂਸ ਕੀਤਾ ਕਿ ਯਾਰ ਇੱਥੇ ਹੈ ਨਾ ਹਵਾ ਦੀ ਆਮਦਰਫਤ ਘੱਟ ਆ, ਮੈਂ ਇੱਧਰ ਰੋਸ਼ਨਦਾਨ ਨਵਾਂ ਬਣਵਾਇਆ, ਇੱਧਰ ਰੋਸ਼ਨਦਾਨ ਬਣਵਾਇਆ ਤਾਂ ਕਿ ਹਵਾ ਜਾਵੇ। ਇੱਧਰ ਕਬੂਤਰਾਂ ਦੀ ਵੀ ਜ਼ਰਾ ਘੱਟ ਹੋ ਗਏ ਆ ਮੇਰੇ ਕੋਲੋਂ, ਕਿਉਂਕਿ ਮੈਂ ਕਬੂਤਰ ਜ਼ਿਆਦਾ ਸ਼ਿਫਟ ਕਰ ਦਿੱਤੇ ਉੱਤੇ। ਠੀਕ ਹੈ ਜੀ, ਇਹ ਸਰ ਮੇਰੀ ਇੱਕ ਮੌਜਜ਼ਾਨਾ ਜੀ ਗੁਜ਼ਾਰਿਸ਼ ਆ ਦੋਸਤਾਂ ਦੇ ਕੋਲੋਂ, ਪਿਜਨ ਕਾਰਨਰ ਦੇ ਰਿਲੇਟਡ। ਧੁੰਦਾਂ ਦੇ ਮੌਸਮ 'ਚ, ਸਰਦੀਆਂ ਦੇ ਮੌਸਮ 'ਚ ਮੈਂ ਤੁਹਾਡੇ ਨਾਲ ਬੜੀ ਵੱਡੀ ਗੱਲ ਕਰਨ ਦਿਆ ਵਾਂ ਕਿ ਦੋਸਤੋ, ਆਪਣੇ ਕਬੂਤਰਾਂ ਦੇ ਲੋਫਟਾਂ ਨੂੰ ਹਵਾਦਾਰ ਰੱਖੋ। ਹਵਾਦਾਰ ਲੋਫਟ ਤੁਹਾਡੇ ਕਬੂਤਰਾਂ ਨੂੰ ਇਨਸ਼ਾਅੱਲਾ ਬਚਾਉਣਗੇ। ਨਹੀਂ ਤਾਂ ਅਕਸਰ ਦੋਸਤਾਂ ਦੀ ਇਹੀ ਰਾਏ ਹੁੰਦੀ ਕਿ ਮੇਰੇ ਕਬੂਤਰਾਂ ਨੂੰ ਬਿਮਾਰੀ ਪੈ ਗਈ ਜੀ, ਮਰ ਗਏ ਸਰਦੀਆਂ ਦੇ ਵਿੱਚ। ਉਹ ਦੇਖੋ ਬਰਡਜ਼ ਬੈਠਾ ਨੇ, ਇਹ ਦੇਖੋ ਸ਼ੈਰਕ ਬੈਠੀ ਹੋਈ ਹੈ, ਠੀਕ ਹੈ, ਲੇਕਿਨ ਸ਼ੁਕਰ ਅੱਲਾਹ ਦਾ ਮਾਸ਼ਾਅੱਲਾ ਸਿਹਤਮੰਦ ਤੰਦਰੁਸਤ ਆ। ਚਿੜੀਆਂ ਫਿਰਦੀਆਂ, ਬਿੱਲੀਆਂ ਫਿਰਦੀਆਂ, ਜਾਨਵਰਾਂ ਨੂੰ ਅੱਲਾਹ ਤਾਲਾ ਨੇ ਕੁਦਰਤੀ ਤੌਰ 'ਤੇ ਇਹਨਾਂ ਕੁਆਲਿਟੀਆਂ ਦੇ ਨਾਲ ਮਤਲਬ ਕਿ ਪੈਦਾ ਕੀਤਾ ਗਿਆ ਵਾ। ਇਹ ਅੱਲਾਹ ਤਾਲਾ ਦੀ ਇੱਕ ਕਰਮ ਨਵਾਜ਼ੀ ਆ। ਤੁਸੀਂ ਘਰਾਂ 'ਚ ਰੱਖਿਆ ਵਾ, ਉਹਨਾਂ ਨੂੰ ਖੁਰਾਕ ਉਹਨਾਂ ਦੀ ਮੇਨਟੇਨ ਕਰੋ। ਸਰਦੀਆਂ ਦੇ ਵਿੱਚ ਤੁਸੀਂ ਖੂਰਤਮ ਮੋਠ ਸੂਰਜਮੁਖੀ ਵੀ ਖਾਂਦੇ ਕਬੂਤਰ, ਉਹਨਾਂ ਦਾ ਇਸਤੇਮਾਲ ਕਰ ਲਓ, ਠੀਕ ਹੈ ਨਾ। ਆਪਣੀ ਗਲਤੀ ਤਸਲੀਮ ਕਰੋ ਕਿ ਅਸੀਂ ਦਾਣਾ ਬਿਹਤਰ ਨਹੀਂ ਇਸਤੇਮਾਲ ਕਰ ਰਹੇ ਉਹਨਾਂ ਨੂੰ। ਦਾਣਾ ਬਿਹਤਰ ਇਸਤੇਮਾਲ ਕਰੋ, ਤੁਹਾਡੇ ਕਬੂਤਰ ਠੀਕ ਹੋਣਗੇ ਇਨਸ਼ਾਅੱਲਾ। ਸਰਦੀਆਂ ਵਾ, ਸਰਦੀਆਂ ਦੇ ਵਿੱਚ ਉਹਨਾਂ ਨੂੰ ਖੂਰਤਮ, ਠੀਕ ਹੈ। ਜਿਸ ਤਰ੍ਹਾਂ ਕਿ ਹੁਣ ਇੱਕ ਆਈਡੀਆ ਲਓ ਆਪਣੇ ਲਈ, ਉੱਪਰ ਥੱਲੇ ਐਂ ਸਾਹ ਚੜ ਗਿਆ ਕਿ ਸਬਜ਼ੀਆਂ ਦੀ ਚੇਂਜ ਹੋ ਜਾਂਦੀਆਂ, ਗਰਮੀਆਂ ਨੂੰ ਸਰਦੀਆਂ ਹੋਰ ਹੁੰਦੀਆਂ, ਸਬਜ਼ੀਆਂ ਹੋਰ ਹੁੰਦੀਆਂ, ਸਰਦੀਆਂ ਨੂੰ ਸਬਜ਼ੀਆਂ ਹੋਰ ਹੁੰਦੀਆਂ ਵਾ। ਇਸੇ ਤਰੀਕੇ ਦੇ ਨਾਲ ਇਹ ਕਬੂਤਰਾਂ ਦੀ ਵੀ ਜਿਹੜੀ ਖੁਰਾਕ ਆ, ਗਰਮੀਆਂ ਨੂੰ ਥੋੜ੍ਹੀ ਜਿਹੀ ਚੇਂਜ ਕਰ ਦਿਆ ਕਰੋ, ਸਰਦੀਆਂ ਨੂੰ ਥੋੜ੍ਹੀ ਚੇਂਜ ਕਰ ਦਿਆ ਕਰੋ, ਸਿਰਫ ਦੋ ਚੀਜ਼ਾਂ ਦਾ ਵਿੱਚ ਸ਼ਾਮਿਲ ਕਰ ਲਿਆ ਕਰੋ। ਗਰਮੀਆਂ ਨੂੰ ਸਰਸੋਂ ਇਸਤੇਮਾਲ ਕਰ ਲਈ ਜ਼ਿਆਦਾ, ਸਰਦੀਆਂ ਨੂੰ ਵੀ ਸਰਸੋਂ ਤੁਸੀਂ ਕਰ ਸਕਦੇ, ਮਤਲਬ ਕਿ ਕਿਲੋ ਦੇ ਵਿੱਚ ਛਟਾਂਗ ਜਾਂ ਅੱਧ ਪਾਈ ਜਾਣ ਕਿ ਸਿਰਫ ਇੱਕ ਜਾਂ ਦੋ ਦਾਣਾ ਦੇਵੇ, ਤਾਂ ਕਿ ਅੰਦਰੋਂ ਬਹੁਤੀ ਖੁਸ਼ਕੀ ਨਾ ਹੋਵੇ। ਮਕਸਦ ਕਬੂਤਰ ਨੂੰ ਅਸੀਂ ਅੰਦਰੋਂ ਖੁਸ਼ਕ ਕਰਨਾ ਹੀ ਹੈਗਾ। ਮੇਰੀ ਇੱਕ ਰਾਏ ਆ ਆਪਣੇ ਕਬੂਤਰਾਂ ਲਈ, ਮੈਂ ਤਾਂ ਇਹੀ ਕਰਦਾ ਵਾਂ, ਸਰੋਂ ਵੀ ਹਲਕੀ ਫੁਲਕੀ, ਲੇਕਿਨ ਉਹ ਕਦੀ ਕਦੀ ਪਾ ਦੇਣਾ, ਲਾਜ਼ਮੀ ਨਹੀਂ ਮੈਂ ਰੋਜ਼ ਪਾਉਣੀ। ਮਤਲਬ ਹਫ਼ਤੇ 'ਚ 2 ਵਾਰੀ ਸਰੋਂ ਦਾ ਵੀ ਇਸਤੇਮਾਲ ਕਰ ਲਿਆ, ਕੋਈ ਰੋਲਾ ਨਹੀਂ ਹੈਗਾ। ਲੇਕਿਨ ਮੇਰੇ ਕੋਲ ਸਾਰੀਆਂ ਚੀਜ਼ਾਂ ਲਹਿਦਾ ਲਹਿਦਾ ਬੂਰੇ ਪਏ ਦਾਣੇ ਦੇ, ਮੈਂ ਰੋਜ਼ ਡੱਬੇ 'ਚ ਟੱਪ 'ਚ ਪਾਉਂਦਾ ਵਾਂ, ਲਹਿਦਾ ਲਹਿਦਾ ਮਿਕਸ ਕਰਦਾ। ਕਦੀ ਮੈਂ ਖੂਰਤਮ ਸੁਬਾਹ ਨੂੰ ਨਾਸ਼ਤੇ ਹੀ ਦਿੰਦਾ, ਠੀਕ ਹੈ ਜੀ, ਕਦੀ ਮੈਂ ਚਨੀ ਦੁਪਹਿਰ ਨੂੰ ਮਾੜੀ ਪਾ ਦਿੰਦਾ ਹੁੰਦਾ, ਅਗਰ ਟਾਈਮ ਲੱਗੇ, ਤੁਸੀਂ ਤਾਂ ਕੰਮਾਂ 'ਤੇ ਜਾਂਦੇ ਹੋ ਨਾ, ਅਤੇ ਮੈਂ ਘਰ ਹੀ ਹੁੰਦਾ, ਫਿਰ ਕਦੀ ਨਹੀਂ ਪਾ ਸਕਦੇ, ਸ਼ਾਮ ਨੂੰ ਇਕੱਠਾ ਮਿਕਸ ਕਰਕੇ ਦਾਣਾ ਪਾ ਦਿਓ, ਸੁਬਾਹ ਨੂੰ ਥੋੜ੍ਹਾ ਜਿਹਾ ਨਾਸ਼ਤੇ ਦੇ ਤੌਰ 'ਤੇ ਉਹਨੂੰ ਦੇ ਦਿਓ, ਕਿਉਂਕਿ ਸਰਦੀਆਂ ਦੀਆਂ ਰਾਤਾਂ ਹੁੰਦੀਆਂ ਲੰਬੀਆਂ, ਕਬੂਤਰ ਨੂੰ ਦਾਣਾ ਪਾ ਦਿੰਦੇ ਤੁਸੀਂ ਸੁਬਾਹ ਨੂੰ, ਫਿਰ ਅਗਲੀ ਸੁਬਾਹ ਨੂੰ ਪਾਉਣਾ ਵਿੱਚ ਟਾਈਮ ਨੋਟ ਕਰੋ ਕਿੰਨਾ ਵਾ, 12 ਤੋਂ 12 24 ਘੰਟੇ ਬਣ ਗਏ ਸਰ। 24 ਘੰਟੇ ਬਾਅਦ ਇੱਕ ਇੰਨਾ ਕੁ ਮੈਦੇ ਦਾ ਮਾਲਕ ਕਬੂਤਰ ਕੀ ਕਰ ਸਕਦਾ? ਜਿਹੜੇ ਬਾਹਰ ਪਰਿੰਦੇ ਫਿਰਦੇ ਆ ਨਾ, ਇਹ ਕਬੂਤਰ ਕਿਤੇ ਨਾ ਕਿਤੇ ਦਾਣਾ ਚੁਗ ਲੈਂਦੇ ਆ, ਪਰਿੰਦੇ ਚੁਗ ਲੈਂਦੇ ਆ, ਉਹਨਾਂ ਦੀ ਚੱਲਦੀ ਰਹਿੰਦੀ ਆ। ਅਕਸਰ ਕਬੂਤਰਾਂ ਨੂੰ ਸਰਦੀਆਂ ਨੂੰ ਸੋਕੜਾ ਪੈਂਦਾ ਵਾ, ਗਰਮੀਆਂ ਨੂੰ ਗਰੀਬ ਪਾਣੀ ਪੀ ਕੇ ਗੁਜ਼ਾਰਾ ਕਰ ਲੈਂਦੇ, ਸਰਦੀਆਂ ਨੂੰ ਪਾਣੀ ਵੀ ਇੰਨਾ ਪੀਂਦੇ ਹੁੰਦੇ, ਸਰਦੀਆਂ ਨੂੰ ਦਾਣਾ ਹੀ ਖਾਂਦੇ ਹੁੰਦੇ। ਇਸ ਲਈ ਸਰਦੀਆਂ ਨੂੰ ਥੋੜ੍ਹਾ ਜਿਹਾ ਨਾਸ਼ਤਾ ਵੀ ਜ਼ਰੂਰ ਦਿਓ ਕਬੂਤਰਾਂ ਨੂੰ। ਫਿਰ ਦੁਪਹਿਰ ਨੂੰ ਮੇਰੇ ਕਹਿਣ ਦੇ ਰਿਲੇਟਡ ਮੇਰਾ ਮਕਸਦ ਇਹ ਆ ਕਿ ਰਾਤ ਨੂੰ ਕੰਮ 'ਤੇ ਆਓ ਤਾਂ ਫਿਰ ਥੋੜ੍ਹੇ ਜਿਹੇ ਭੂਰੇ ਭੂਰੇ ਜਾਂ ਕੋਈ ਦਾਣਾ ਪਾਣੀ ਪਾ ਦਿਓ, ਰਾਤ ਨੂੰ ਫਿਰ ਪਾ ਦਿਓ, ਤਾਂ ਕਿ ਕਬੂਤਰਾਂ ਦੀ ਖੁਰਾਕ ਜਿਹੜੀ ਮੇਨਟੇਨ ਰਹੇ। ਇਹਨਾਂ ਨੇ ਹਜ਼ਮ ਕਰਨਾ ਹੁੰਦਾ, ਬੱਚਿਆਂ ਚੋਗਾ ਦੇਣਾ ਹੁੰਦਾ, ਇਹਨਾਂ ਨੂੰ ਸੋਕੜਾ ਨਹੀਂ ਹੋਏਗਾ ਇਨਸ਼ਾਅੱਲਾ। ਮੇਰੀ ਇੱਕ ਰਾਏ ਆ, ਅਗਰ ਮੇਰੀ ਵੀਡੀਓ ਅੱਛੀ ਲੱਗੀ ਹੋਵੇ ਦੋਸਤਾਂ ਤੱਕ ਲਾਈਕ ਸ਼ੇਅਰ ਲਾਜ਼ਮੀ ਕਰੋ, ਇਹ ਬਹੁਤ ਇੰਪੋਰਟੈਂਟ ਅਤੇ ਬਹੁਤ ਇਨਫੋਰਮੇਟਿਵ ਵੀਡੀਓ ਆ, ਤੁਹਾਨੂੰ ਨਹੀਂ ਦੋਸਤ ਦੱਸਣਗੇ। ਲੋਫਟਾਂ ਨੂੰ ਹਮੇਸ਼ਾ ਖੁੱਲ੍ਹੇ ਰੱਖੋ, ਹਵਾਦਾਰ ਕੁਸ਼ਾਦੇ ਰੱਖੋ, ਗਰਮੀਆਂ ਸਰਦੀਆਂ ਤੁਹਾਡੇ ਇਨਸ਼ਾਅੱਲਾ ਪਰਿੰਦੇ, ਮੇਰੇ ਮਾਲਕ ਨੇ ਚਾਹੇ ਤਾਂ ਪਰਿੰਦੇ ਤੁਹਾਡੇ ਐਕਟਿਵ ਹੈਲਦੀ ਅਤੇ ਇਨਸ਼ਾਅੱਲਾ ਠੀਕ ਰਹਿਣਗੇ। ਦੇਖ ਲਓ ਨਹੀਂ ਕਿਨਕੇ ਬੱਚੇ ਬਾਹਰ ਫਿਰਦੇ ਆ, ਇਹ ਹੁਣ ਦੇਖੋ ਨਾ ਧੁੰਦਾ ਕਰਕੇ ਅਸੀਂ ਵੀ ਆਪਣੇ ਉੱਤੇ ਕੱਪੜੇ ਲਈਦੇ, ਉਹਨਾਂ ਨੇ ਵੀ ਆਪਣੇ ਪਰ ਜਿਹੜੇ ਖਿਲਾਰੇ, ਇਹ ਦੇਖ ਲਓ, ਉਹ ਲਓ, ਉਹ ਗਿਆ ਉੱਪਰ, ਇਹ ਚੈੱਕ ਕਰੋ ਸਾਰੇ ਐਕਟਿਵ, ਤੁਹਾਨੂੰ ਇਹ ਦੇਖ ਲਓ ਮਾਸ਼ਾ ਕਿੱਦਾਂ ਇੱਕੋ ਦਮ ਪਰ ਉਹਨਾਂ ਨੇ ਸਮੇਟ ਲਿਆ ਆਪਣੇ, ਕੋਈ ਢਿੱਲਾ ਮੱਠਾ ਨਜ਼ਰ ਆਵੇ ਮੈਨੂੰ ਦੱਸੋ। ਇਹ ਦੇਖੋ,
ਇਹ ਕਈਆਂ ਦੀ ਆਦਤ ਹੁੰਦੀ ਬਹਿਣ ਦੀ ਕਿ ਉਹਨਾਂ ਨੂੰ ਹੈਲੋ ਮਾਸ਼ਾਅੱਲਾ ਇਹ ਅੱਗੇ ਆਹ ਧੁੰਦ ਦੇ ਵਿੱਚ ਗਏ ਬੱਚੇ ਉਹ ਗਿਆ ਜੀ ਇੱਕ ਇਹ ਸਾਰੇ ਉੱਤੇ ਆ ਗਏ ਠੀਕ ਹੈ ਜੀ ਇੱਕ ਉੜ ਵੀ ਗਿਆ ਇਹ ਧੁੰਦ ਦੇ ਵਿੱਚ ਹੀ ਲੇਕਿਨ ਬਹਿ ਜਾਏਗਾ ਇਨਸ਼ਾਅੱਲਾ ਕਿਉਂਕਿ ਨਵੇਂ ਬੱਚੇ ਆ ਅੱਜ ਹੀ ਖੋਲ੍ਹੇ ਆ ਇਹ ਪਤਾ ਨਹੀਂ ਉੱਤੇ ਕੱਲ੍ਹ ਖੋਲ੍ਹੇ ਆ ਕੁਛ ਇਹ ਚੀਜ਼ਾਂ ਸਾਰੇ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਸੀਗਾ ਅਗਰ ਮੇਰੀ ਵੀਡੀਓ ਪਸੰਦ ਆਈ ਹੋਵੇ ਜ਼ਰੂਰ ਦੋਸਤਾਂ ਤੱਕ ਸ਼ੇਅਰ ਕਰਿਓ ਚਲੋ ਕਿਸੇ ਭਰਾ ਦਾ ਫਾਇਦਾ ਹੀ ਹੋ ਜਾਵੇ ਇਸ ਤੋਂ ਵੱਡੀਆ ਟੱਪ ਮੈਂ ਰੱਖਿਆ ਦਾਣਾ ਪਾਉਣ ਲਈ ਠੀਕ ਆ ਜੀ ਇਹਦੇ ਵਿੱਚ ਹੀ ਮੈਂ ਦਾਣੇ ਨੂੰ ਮਿਕਸ ਕਰਦਾ ਇਕੱਲੀ ਇਕੱਲੀ ਸ਼ੈ ਨੂੰ ਠੀਕ ਆ ਅਤੇ ਮੈਂ ਦੋਸਤਾਂ ਨੂੰ ਪਾ ਦਿੰਦਾ ਬਹੁਤ ਸ਼ੁਕਰੀਆ ਪਿਜਨ ਕਾਰਨ ਚੈਨਲ ਸਬਸਕ੍ਰਾਈਬ ਕਰਨ ਦਾ ਫੈਸਲਾਬਾਦ ਕਬੂਤਰਬਾਜ਼ ਪੇਜ ਨੂੰ ਫੋਲੋ ਕਰਨ ਦਾ ਅੱਲਾ ਹਾਫਿਜ਼ ਜਜ਼ਾਕ ਅੱਲਾ ਮਿਹਰਬਾਨੀ ਸ਼ੁਕਰੀਆ।